हाँ जी स्टूडेंट, वेलकम टू ऑल ऑफ दी। स्वागत है तुहाडे अपने चैनल MSW स्टडी। तो फिर MSW स्टडी सो गल करांगे अज दे लैक्चर दी। ते अज दे लैक्चर च आपां करन जा रहे हां मास्टर गेट वास्ते स्पेशल पंजाबी दी। अज भी जिहड़ी अपनी क्लास रहेगी क्लास रिकॉर्डिंग ही क्लास रहेगी, भाव प्रीमियर ही तुसीं देख रहे हो, ठीक है। पर आपां जिन्ने भी क्वेश्चन करांगे 20 क्वेश्चन करांगे, तुहाडे 20 दे विचों किन्ने ठीक है, तुहानूं किन्ने आउंदे सी कमेंट करके तुसीं दसणा जरूर हैगा। सो इस क्लास नूं एंड तक जरूर देखना। जेकर तुसीं मास्टर गेट क्वालीफाई करने हो चैनल ते फर्स्ट टाइम मिलो, जल्द नूं सबसक्राइब कर लो, बेल आइकन दा बटन दबा लो, और MSW स्टडी अपना जिहड़ा टैलीग्राम चैनल है उहनूं भी जाके ज्वाइन कर लो, क्योंकि उत्थे हर रोज़ आपां उत्थे क्लास पा दिंदे हां, तुहानूं उहदा लिंक पा दिंदे। इस तों इलावा जेकर तुसीं व्हाट्सएप ग्रुप ज्वाइन करना चाहते हो, उस वास्ते तुसीं की करना, अपना नेम लिखना है, नेम तो बाद तुसीं अपना सब्जेक्ट लिखना है, सब्जेक्ट तो बाद तुसीं जेंडर लिखना है, मेल हो या फीमेल है हो, उस तो बाद तुसीं अपना डिस्ट्रिक्ट लिखना है। ये चार गल्लां लिख के अपना नंबर है 9877871752, ये तुसीं व्हाट्सएप SMS करके भेज देना, तो तुहानूं ब्रॉडकास्ट ग्रुप के शामिल कर लिया जाएगा, ताकि डेली जी क्लास होगी या कोई भी अपडेट हैगी तुहानूं उत्थे मिलती रहेगी। चलो जी, अज का फर्स्ट क्वेश्चन तुहाडी स्क्रीन ते, कहिंदे आदिकाल नूं असीं होर किस काल नाल जान सकते हैं। ये अज की क्लास जी मास्टर गेट पंजाबी वास्ते स्पेशल हैगी हैगी, इस तो लैक्चरार पंजाबी वाले भी देख सकते इस क्लास नूं। पूर्व काल दे विच है, मध्य काल च है, सुनहरी काल च है, जां पूर्व नानक काल च है, तेरा आंसर की आएगा। सो थोड़ा जिहा तुसीं वीडियो रोकना, पोज करना, सोचना, तो उस तो आंसर करने की कोशिश करनी है। सो इहदा राइट आंसर है डी, पूर्व नानक काल आएगा। हुण थोड़ा जिहा सानूं समझा दे वी आदिकाल नूं असीं होर किस नाम नाल जाणदे हां। आदिकाल आदिकाल नूं असीं इहनूं पूर्व नानक काल जाणदे हां, भाव जिहड़ा गुरु नानक दा समां, ठीक है, उहनूं असीं नानक काल बोलदे हां, जिन्ना टाइम गुरु नानक देव जी रहे ते उहनां तों पहलां, गुरु नानक देव जन्म तों पहलां जिहड़ा समां है उहनूं पूर्व नानक काल जां आदिकाल बोलदे हां पंजाबी साहित दे विच। इह गल ध्यान रखणी है। ईसाई मिशन, जिहड़ा ईसाई मिशन है, इसकी स्थापना कहिंदे 1837 च होई सी, इह वी तुसीं याद रखणी है। इह क्यों तुहानूं दस्सिया, इहदे अगे जाके कम बहुत आउणगे। पूर्व नानक काल विच सब तो पहला साहित्य लिखण विच योगदान पाउण वाला कवि कहिड़ा सी, कहण दा मतलब भी गुरु नानक देव जी तो पहला साहित्य लिखण विच सब तो पहला कौन सीगे। वैसे जी आप देखा बाबा फरीद जी बारे तुसीं पढ़दे हो वी बाबा फरीद जी दी आपां नूं श्लोक मिलदे आ, शब्द मिलदे आ, ते बाबा फरीद जी दा जन्म कदों होया सी 1173 च, ते बाबा नानक जी दा जन्म होया सी 1539 च। हुण तुहानूं इत्थे कई वार क्वेश्चन आ जाए कि बाबा फरीद जी किस काल के कवि ने, गुरु नानक काल के, पूर्व नानक काल के, जां केड़े, है ना। इतों असीं अंदाजा ला लांगे वी उह पूर्व नानक काल के कवि ने, भाव जिहनूं असीं बोलदे आं आदिकाल के कवि ने, कौन, बाबा फरीद जी, ठीक है। यह चीज हुण इत्थे क्वेश्चन च आपणे की पुछिआ है, कहिंदे वी पूर्व नानक काल विच सब तो पहला साहित लिखण वाला योगदान पाउण वाला कवि कौन सी। हुण इत्थे बाबा फरीद जी दा ऑप्शन जी नहीं हैगे, ते इत्थे कौन आ गया, दमोदर आ गया, गोरखनाथ आ गया, गोपी चंद आ गया, जो चरंगी नाथ आ गया। हुण इन्हां च तुसीं आंसर करना की रहेगा, ना सोचना थोड़ा, वीडियो नूं पोज करना ते आंसर करना। आंसर हैगा गोरखनाथ। एक वचन थोड़ा होर बन जांदा है कि पंजाबी दा पहला कवि कौन है, जां पंजाबी, हाँ पहला कवि कह सकते हैं, जब आप पंजाबी दे विच साहित्य लिखण वाला पहला कौन है, तो वह गोरखनाथ। बहुत सारी बुक्स तुहानूं देखिया मिलदा, पर गोरखनाथ पंजाबी दा पहला कवि नहीं कह सकते। पंजाबी दे पहले कवि बाबा फरीद जी ने, क्यों, गोरखनाथ वैसे बाबा फरीद तो लगभग 400 साल पहला की गल जी सुनी जाती भी 400 साल पहला होंगे सी गोरखनाथ, पर बाबा फरीद जी की जी भाषा है उन्होंने बिल्कुल प्योर मनिया गया भी हाँ प्योर पंजाबी है, पर जी गोरखनाथ की जी रचनावां आपां नूं मिलदियां पढ़ते हैं आपां उस विच देवनागरी ते देवनागरी लिपि ज्यादा वरती जाती, पर हिंदी ते पंजाबी का मिक्स हुंदा सी, इस करके गोरखनाथ नूं असीं पहला प्रमाणित कवि नहीं कह सकते। पहला कवि तो है पर प्रमाणित नहीं, पहले प्रमाणित पंजाबी दे कवि बाबा फरीद जी है, ये गल तुसीं याद रख लियो, ठीक है। जिन्हां नूं वधिया लगे तो लाइक करो, कमेंट करो, शेयर करो, ठीक है। मिलते हैं अगले क्वेश्चन च। चलो जी, कहिंदे वी गुरु ग्रंथ जी, गुरु ग्रंथ साहिब जी दे किन्ने पन्ने रागबद्ध नहीं, राग विच बाणी नहीं लिखी। हुण बहुत सारे सोचदे वी राग दा मतलब की हुंदा, आपां कहिंदे राग लय सुरताल, है ना, भी एक लय बनदी हुंदी है उहदे विच, उहनूं कहिंदे रागां दे विच बाणी। तां आपां इह वी कई क्वेश्चन बनदे, सब तो वध रागां विच किस बाणी किस गुरु ने बाणी लिखी है, है ना, गुरु अर्जन देव जी ने लिखी है, सब तो घट किसने लिखी है, बहुत सारे क्वेश्चन बनते हैं। पर गुरु ग्रंथ साहिब वो किन्ने पन्ने हैं, 1430 पन्ने टोटल गुरु ग्रंथ साहिब जी के मन्ने दे अंग कह लिए, पन्ने कह लिए, सो उन्होंने किन्ने पन्ने हैं जिथे के राग रहित बाणी मिलती है, अपना 14 15 16 13। तो राइट आंसर जिन्हों का आ गया 3 का आंसर, वीडियो पोज करके सोच के आंसर कर लेना, आंसर यदा रहेगा ए 14। अगला क्वेश्चन, गुरु ग्रंथ साहिब विच कुल रागां की गिनती कितनी है। मैं हुणे तुहानूं दस्सिया सी तां गुरु ग्रंथ साहिब दे विच कुल रागां की गिनती हैगी 31 32 19 21। तां राइट आंसर इहदा होएगा 31, कुल राग 31 ने, पर
30 ਰਾਗਾਂ ਦੇ ਵਿੱਚ ਬਾਣੀ ਰਚਣ ਵਾਲੇ ਸਾਡੇ ਹੈਗੇ ਆ ਗੁਰੂ ਅਰਜਨ ਦੇਵ ਜੀ। ਪੰਜਵੇਂ ਗੁਰੂ ਨੇ 30 ਰਾਗਾਂ 'ਚ ਬਾਣੀ ਰਚੀ ਹੈ, ਇੱਕ ਰਾਗ ਉਹਨਾਂ ਨੇ ਨਹੀਂ ਵਰਤਿਆ। ਪੁੱਛ ਵੀ ਲੈਂਦਾ ਕਿਹੜਾ ਰਾਗ ਨਹੀਂ ਵਰਤਿਆ, ਤੁਸੀਂ ਕਮੈਂਟ ਕਰਕੇ ਦੱਸਣਾ ਵੀ ਗੁਰੂ ਅਰਜਨ ਦੇਵ ਜੀ ਨੇ ਬਾਣੀ ਦਾ ਕਿਹੜਾ ਰਾਗ ਨਹੀਂ ਵਰਤਿਆ। 30 ਰਾਗਾਂ ਵਿੱਚ ਉਹਨਾਂ ਨੇ ਬਾਣੀ ਕੀਤੀ ਹੈ, ਸਭ ਤੋਂ ਜ਼ਿਆਦਾ ਰਾਗਾਂ 'ਚ ਬਾਣੀ ਗੁਰੂ ਅਰਜਨ ਦੇਵ ਜੀ ਮਿਲਦੀ ਹੈ, ਪਰ ਇੱਕ ਰਾਗ ਨਹੀਂ ਵਰਤਿਆ। ਕਈ ਵਾਰੀ ਕੁਐਸਚਨ ਇਹੀ ਪੁੱਛਦੇ ਜ਼ਿਆਦਾ ਵੀ ਕਿਹੜਾ ਰਾਗ ਗੁਰੂ ਅਰਜਨ ਦੇਵ ਜੀ ਨੇ ਨਹੀਂ ਵਰਤਿਆ, ਇਹ ਤੁਸੀਂ ਕਮੈਂਟ ਕਰਕੇ ਦੱਸਣਾ। ਅਗਲਾ ਕੁਐਸਚਨ, ਇੱਕ ਹੋਰ ਜੀ ਦੇਖੋ, ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ 36 ਮਹਾਂਪੁਰਸ਼ਾਂ ਦੀ ਬਾਣੀ ਮਿਲੀ ਹੈ। ਕਿੰਨੇ ਦੀ? 36 ਮਹਾਂਪੁਰਸ਼ਾਂ ਦੀ ਬਾਣੀ ਮਿਲਦੀ ਹੈ ਆਪਾਂ ਨੂੰ। ਇਹ ਵੀ ਤੁਸੀਂ ਦੇਖਣਾ ਵੀ 15 ਭੱਟ, 11 ਭੱਟ, ਠੀਕ ਹੈ, 15 ਭਗਤ ਇੱਦਾਂ, ਠੀਕ ਹੈ, ਸੋ ਬਾਕੀ 6 ਗੁਰੂ ਸਾਹਿਬਾਨ ਹੈਗੇ, ਤਾਂ ਟੋਟਲ ਜੋੜ ਕੇ 36 ਮਹਾਂਪੁਰਸ਼ ਬਣ ਜਾਂਦੇ ਆ। ਆਦਿ ਗ੍ਰੰਥ ਦੀ ਸਥਾਪਨਾ ਕਿਸ ਗੁਰੂ ਸਾਹਿਬ ਦੁਆਰਾ ਕੀਤੀ ਗਈ ਸੀ? ਆਦਿ ਗ੍ਰੰਥ ਜਿਹਨੂੰ ਅਸੀਂ ਅੱਜ ਦਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਾਂ, ਤਾਂ ਉਹਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਗੁਰੂ ਨਾਨਕ ਦੇਵ ਜੀ, ਅਮਰਦਾਸ ਜੀ, ਅੰਗਦ ਦੇਵ ਜੀ, ਅਰਜਨ ਦੇਵ ਜੀ। ਤਾਂ ਅਰਜਨ ਦੇਵ ਜੀ ਦੁਆਰਾ ਕੀਤੀ ਗਈ ਸੀ, ਕਦੋਂ ਕੀਤੀ ਗਈ ਸੀ? 1604 ਈਸਵੀ ਵਿੱਚ ਕੀਤੀ ਗਈ ਸੀ, ਠੀਕ ਹੈ। ਅਗਲਾ ਕੁਐਸਚਨ ਨੈਕਸਟ, ਗੁਰੂ ਗ੍ਰੰਥ ਸਾਹਿਬ ਵਿਚਲੀਆਂ ਕਿੰਨੀਆਂ ਵਾਰਾਂ ਨੂੰ ਲੋਕ ਗੀਤ ਦੀਆਂ ਧੁਨਾਂ ਤੇ ਗਾਉਣ ਦਾ ਹੁਕਮ ਹੈ? ਇਹ ਮੈਂ ਤੁਹਾਨੂੰ ਪਿਛਲੇ ਲੈਕਚਰ ਵਿੱਚ ਵੀ, ਉਹ ਕਿੰਨੀਆਂ ਵਾਰਾਂ ਨੇ ਜਿਹਨਾਂ ਨੂੰ ਲੋਕ ਗੀਤਾਂ ਦੀਆਂ, ਲੋਕ ਵਾਰਾਂ, ਠੀਕ ਹੈ, ਜਿਹੜੀਆਂ ਪੁਰਾਣੀਆਂ ਵਾਰਾਂ ਨੇ ਉਹਨਾਂ ਦੀਆਂ ਧੁਨਾਂ ਤੇ ਗਾਉਣ ਦਾ ਹੁਕਮ ਹੈ? ਤਾਂ 6 ਹੈ, 5 ਹੈ, 7 ਹੈ, 9 ਹੈ। ਤਾਂ ਰਾਈਟ ਆਂਸਰ ਕੀ ਹੋਗਾ? 6 ਦਾ, 6 ਦਾ ਜਿਹਦਾ ਆਂਸਰ ਡੀ ਆ ਗਿਆ, 9। 9 ਜਿਹੜੀਆਂ ਪ੍ਰਾਚੀਨ ਵਾਰਾਂ ਨੇ ਉਹਦੇ ਵਿੱਚ ਵੀ ਪ੍ਰਾਚੀਨ ਆਦਿਕਾਲ ਆ ਜਾਂਦੀਆਂ ਤੇ ਬਾਅਦ ਵਾਲੀਆਂ, ਆਦਿਕਾਲ ਤੋਂ ਬਾਅਦ ਵਾਲੀਆਂ ਆ ਜਾਂਦੀਆਂ, ਉਹਦੇ ਵਿੱਚ ਵੀ ਅਲੱਗ ਅਲੱਗ ਉਹਨਾਂ ਨੂੰ ਡਿਵਾਈਡ ਕੀਤਾ ਗਿਆ। ਅਗਲਾ, ਜਪਜੀ ਸਾਹਿਬ ਦੀਆਂ ਕੁੱਲ ਪੌੜੀਆਂ ਦੀ ਗਿਣਤੀ ਕਿੰਨੀ ਹੈ? ਬਹੁਤ ਇੰਪੋਰਟੈਂਟ ਕੁਐਸਚਨ ਆ, ਬਾਰ ਬਾਰ ਪੁੱਛਿਆ ਜਾਂਦਾ ਜਪਜੀ ਸਾਹਿਬ 'ਚ ਕਿੰਨੀਆਂ ਪੌੜੀਆਂ ਮਿਲਦੀਆਂ ਆਪਾਂ ਨੂੰ, ਠੀਕ ਹੈ। ਸੋ ਇੱਕ ਚੀਜ਼ ਹੋਰ ਯਾਦ ਰੱਖਣਾ, ਮੈਂ ਇਸਨੂੰ ਪਿੱਛੇ ਕੁਐਸਚਨ ਜੀ ਦੱਸਿਆ ਵੀ ਜਿਹੜੀ ਜਪਜੀ ਸਾਹਿਬ ਆ ਉਹ ਕਿਹੜੇ ਰਾਗ 'ਚ ਬਾਣੀ ਹੈ? ਕੁਐਸਚਨ ਇਹ ਬਣ ਜਾਂਦਾ, ਜਪਜੀ ਸਾਹਿਬ ਬਾਣੀ ਦਾ ਕੋਈ ਰਾਗ ਨਹੀਂ, ਰਾਗ ਰਹਿਤ ਬਾਣੀ ਹੈ ਜਪਜੀ ਸਾਹਿਬ, ਠੀਕ ਹੈ। ਤੋਂ 7 ਦਾ ਆਂਸਰ ਅਸੀਂ ਕਰਨ ਜਾ ਰਹੇ, ਆਂਸਰ ਹੈਗਾ ਸੀ, 38 ਪੌੜੀਆਂ, ਠੀਕ ਹੈ, 38 ਪੌੜੀਆਂ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ ਹੈ, ਜਪਜੀ ਸਾਹਿਬ ਦਾ ਪਹਿਲਾ ਸਲੋਕ ਕਿਹੜੇ ਗੁਰੂ ਸਾਹਿਬਾਨ ਦੁਆਰਾ ਰਚਿਤ ਹੈ? ਗੁਰੂ ਨਾਨਕ ਦੇਵ ਜੀ ਦਾ, ਗੁਰੂ ਅੰਗਦ ਦੇਵ ਜੀ ਦੁਆਰਾ, ਗੁਰੂ ਅਮਰਦਾਸ ਜੀ ਦਾ, ਗੁਰੂ ਅਰਜਨ? ਦੇਖੋ, ਜਪਜੀ ਸਾਹਿਬ ਦਾ ਪਹਿਲਾ ਸਲੋਕ ਕਿਹੜੇ ਗੁਰੂ ਸਾਹਿਬਾਨ ਦੁਆਰਾ ਰਚਿਤ ਹੈ? ਕੁਐਸਚਨ ਨੰਬਰ 8 ਦਾ ਆਂਸਰ ਕਰਨਾ। ਪਹਿਲਾਂ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਕਾਮਨ ਸੈਂਸ ਦਾ ਕੁਐਸਚਨ ਹੈ ਵੀ ਜਪਜੀ ਸਾਹਿਬ ਬਾਣੀ ਹੈ ਕਿਸ ਦੀ ਹੈ? ਜਪਜੀ ਸਾਹਿਬ ਬਾਣੀ ਹੈਗੀ ਗੁਰੂ ਨਾਨਕ ਦੇਵ ਜੀ ਦੀ, ਤਾਂ ਪਹਿਲਾ ਸਲੋਕ ਵੀ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਹੋਗਾ, ਠੀਕ ਹੈ। ਤਾਂ ਰਾਈਟ ਆਂਸਰ ਇਹਦਾ ਏ। ਅਗਲਾ, ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਪੰਨਿਆਂ ਦੀ ਗਿਣਤੀ ਕਿੰਨੀ ਹੈ? ਇਹ ਤੁਹਾਨੂੰ ਹੁਣੇ ਦੱਸਿਆ ਸੀ, ਠੀਕ ਹੈ, 1430 ਅੰਗ ਕਹਿ ਸਕਦੇ ਹਾਂ, ਪੰਨੇ ਕਹਿ ਸਕਦੇ ਹਾਂ। ਨੈਕਸਟ ਅਗਲਾ ਕੁਐਸਚਨ 10 ਨੰਬਰ ਹੈ, ਪੰਜਵੇਂ ਗੁਰੂ ਦੀ ਰਚਨਾ 12ਵਾਂ ਮਾਸ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦੀ ਹੈ? ਦੇਖੋ, 12ਵਾਂ ਆਪਾਂ ਸੁਣਦੇ ਨਾ ਵੀ ਸਤਵਾਰਾ, ਅਠਵਾਰਾ, ਇੱਦਾਂ, ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ। ਇਹਨਾਂ ਨੂੰ, ਇਹਨਾਂ ਬਾਰੇ ਆਪਾਂ ਡਿਟੇਲ 'ਚ ਆਪਣੇ ਜਿਹੜਾ ਪੇਡ ਕੋਰਸ ਆ ਉਹਦੇ ਵਿੱਚ ਆਪਾਂ ਪੜ੍ਹਾਵਾਂਗੇ, ਵੀ ਪੜ੍ਹਾ ਵੀ ਰਹੇ ਹਾਂ ਵੀ 12ਵਾਂ ਕੀ ਹੁੰਦਾ, 12 ਮਹੀਨਿਆਂ ਦੇ ਕਿਹੜੇ ਮਹੀਨੇ ਤੋਂ 12ਵਾਂ ਸ਼ੁਰੂ ਹੁੰਦਾ, ਸਤਵਾਰਾ, ਅਠਵਾਰਾ, ਠੀਕ ਹੈ, ਉਹ 'ਚ ਕਿਹੜੇ ਦਿਨ ਤੋਂ ਸ਼ੁਰੂ ਹੁੰਦਾ, ਤਾਂ ਉਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਸੋ ਉਹ ਚੀਜ਼ਾਂ ਆਪਾਂ ਆਪਣਾ ਜਿਹੜਾ MSW ਸਟੱਡੀ ਐਪ ਡਾਊਨਲੋਡ ਕਰ ਲਓ, ਜਿੱਥੇ ਆਪਣਾ ਪੰਜਾਬੀ ਦਾ ਫੁੱਲ ਕੋਰਸ, ਪੇਡ ਕੋਰਸ ਚੱਲ ਰਿਹਾ, ਬਿਲਕੁਲ ਬਹੁਤ ਘੱਟ ਫੀਸ ਦੇ ਵਿੱਚ। ਤਾਂ ਉਸ ਕੋਰਸ ਨੂੰ ਲੈਣ ਵਾਸਤੇ ਤੁਸੀਂ ਆਪਣਾ ਕੰਟੈਕਟ ਨੰਬਰ ਹੈਗਾ 9877831352, ਇਹ ਤੇ ਵੀ ਤੁਸੀਂ ਵਟਸਐਪ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਹੋ, ਜਾਂ ਆਪਣਾ ਐਪ ਹੈਗਾ MSW ਸਟੱਡੀ ਐਪ ਡਾਊਨਲੋਡ ਕਰ ਲਓ, ਉੱਥੇ ਤੁਹਾਨੂੰ ਕੋਰਸ ਮਿਲੂਗਾ, ਉੱਥੇ ਡੈਮੋ ਕਲਾਸਾਂ ਦੇਖੋ, ਜਿੱਥੇ ਸਾਰੇ ਥਿਓਰੀ ਨੋਟਸ ਮਿਲਣਗੇ, 1 ਸਾਲ ਦੀ ਵੈਲਿਡਿਟੀ ਹੋਊਗੀ, ਅਕੋਰਡਿੰਗ ਟੂ ਸਿਲੇਬਸ ਇੱਕ ਇੱਕ ਪੁਆਇੰਟ ਕੰਪਲੀਟ ਹੋਊਗਾ, ਤੇ ਜਿੰਨੇ ਕੁਐਸਚਨ ਆਪਾਂ ਯੂਟਿਊਬ ਤੇ ਕਰਵਾਉਂਦੇ ਹਾਂ ਸਾਰੇ ਕੁਐਸਚਨ ਉੱਥੇ ਤੁਹਾਨੂੰ ਮਿਲਣਗੇ। ਕਹਿਣ ਦਾ ਮਤਲਬ ਆਪਾਂ ਘੱਟੋ ਘੱਟ 5000 MCQ ਵੀ ਤੁਹਾਨੂੰ ਉੱਥੇ ਉਹਦੇ ਵਿੱਚ ਕੋਰਸ ਵਿੱਚ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹਦਾ ਆਂਸਰ ਕੀ ਹੈ? 12ਵਾਂ ਕਿਸ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਦੇਖੋ, ਇਹ ਦੇਸੀ ਮਹੀਨਿਆਂ 'ਚ 12ਵਾਂ ਲਿਖਿਆ ਜਾਂਦਾ, ਠੀਕ ਹੈ, ਦੇਸੀ ਮਹੀਨਿਆਂ ਦੇ ਨਾਮ ਇਹਦੇ 12ਵਾਂ 'ਚ ਵਰਤੇ ਜਾਂਦੇ ਆ, ਠੀਕ ਹੈ। ਹੁਣ ਇੱਥੇ ਕੋਈ ਐਗਜ਼ਾਮਪਲ ਨਹੀਂ ਹੈਗੀ, ਪਰ ਜੇ ਤੁਹਾਡੇ ਕੋਈ ਐਗਜ਼ਾਮਪਲ ਜ਼ਿਆਦਾ ਹੈਗੀ ਹੈ ਨਾ, ਤਾਂ ਉਹ ਤੁਸੀਂ ਐਗਜ਼ਾਮਪਲ ਜ਼ਰੂਰ। ਚਲੋ ਠੀਕ ਹੈ ਜੀ, ਸੋ ਇਹਦਾ ਆਂਸਰ ਆ ਗਿਆ 10 ਦਾ। 10 ਦਾ ਆਂਸਰ ਆ ਗਿਆ ਚੇਤ, ਚੇਤ ਤੋਂ ਸ਼ੁਰੂ ਹੁੰਦਾ ਹੈ ਨਾ 12ਵਾਂ। 12ਵਾਂ ਅਸਰ ਨਾ ਹੀ ਪਿਆ, ਕਿਉਂਕਿ 12 ਮਹੀਨਿਆਂ ਦੇ ਵਿੱਚ ਨਾ ਉਹਦੇ ਲਿਖੇ ਜਾਂਦੇ ਆ, ਵੀ ਪਹਿਲੇ ਮਹੀਨੇ 'ਚ ਆ ਹੋਇਆ, ਦੂਜੇ 'ਚ ਇੱਦਾਂ, ਐਂ ਲਿਖੇ ਜਾਂਦਾ ਹੁੰਦਾ। ਸੋ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਕਿੱਸਾਕਾਰਾਂ ਦੇ ਨਾਮ ਦੱਸੋ। ਗੁਰੂ ਨਾਨਕ ਦੇਵ ਦੇ ਸਮੇਂ ਦੇ ਜਿਹੜੇ ਕਿੱਸਾਕਾਰ ਹੋਇਆ ਕੌਣ ਸੀ? ਦੇਖੋ, ਦੋ ਦੋ ਨਾਮ ਨੇ ਇੱਥੇ, ਪੀਲੂ ਮਿਰਜ਼ਾ, ਬਾਬਾ ਫਰੀਦ ਤੇ ਸ਼ਾਹ ਹੁਸੈਨ ਹੈ, ਬੁੱਲੇ ਸ਼ਾਹ ਤੇ ਪੀਲੂ ਹੈ, ਗੁਲਾਮ ਫਰੀਦ ਤੇ ਫਰਦ ਫਕੀਰ ਹੈ। ਹੁਣ ਦੇਖੋ, ਮੈਂ ਸੁਣਦਾ ਪਹਿਲੀ ਆਪਸ਼ਨ ਤਾਂ ਕੱਟ ਗਈ, ਕਿਉਂਕਿ ਬਾਬਾ ਫਰੀਦ ਦਾ ਜਨਮ 1173 ਹੋਇਆ ਸੀ, ਬੀ ਕੱਟ ਗਈ, ਇਹ ਤਾਂ ਹੋ ਹੀ ਨਹੀਂ ਸਕਦਾ, ਬਾਕੀ ਆਪਸ਼ਨਾਂ ਬਚ ਗਈਆਂ। ਇਹਨਾਂ 'ਚੋਂ ਕਿਹੜਾ ਹੋ ਸਕਦਾ 11 ਦੇ ਵਿੱਚੋਂ? 11 ਦਾ ਆਂਸਰ ਹੈ ਨਾ, ਸੋ ਜਿਹਨਾਂ ਦਾ 11 ਆਂਸਰ ਆ ਗਿਆ ਏ, ਦਮੋਦਰ ਤੇ ਪੀਲੂ। ਦਮੋਦਰ ਨੇ ਜਿਹੜੀ ਹੀਰ ਲਿਖੀ ਸੀ, ਪੀਲੂ ਨੇ ਮਿਰਜ਼ਾ ਸਾਹਿਬਾ ਲਿਖਿਆ ਸੀ ਨਾ, ਤਾਂ ਇਹ ਦੋਨੋਂ ਹੀ ਬੰਦੇ ਜਿਹੜੇ ਗੁਰੂ ਨਾਨਕ ਕਾਲ ਦੇ ਜਿਹੜੇ ਕਿੱਸਾਕਾਰ ਮੰਨੇ ਜਾਂਦੇ ਆ, ਕਿੱਸਾ ਲਿਖਣ ਵਾਲੇ, ਠੀਕ ਹੈ, ਸੋ ਬਾਕੀ ਨਹੀਂ ਕਹਿ ਸਕਦੇ ਆਪਾਂ। ਅਗਲਾ, ਗੁਰੂ ਗ੍ਰੰਥ ਸਾਹਿਬ ਵਿੱਚ 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ, ਇਹ ਚੀਜ਼ ਮੈਂ ਤੁਹਾਨੂੰ ਦੱਸੀ ਹੈ, ਫੈਕਟ ਕਲੀਅਰ ਕਰ ਲਓ। ਗੁਰੂ ਗ੍ਰੰਥ ਸਾਹਿਬ ਦਾ ਦੂਜਾ ਨਾਮ ਆਦਿ ਗ੍ਰੰਥ ਹੈ, ਠੀਕ ਹੈ, ਇਹ ਚੀਜ਼ ਮੈਂ ਤੁਹਾਨੂੰ ਆਲਰੇਡੀ ਦੱਸਤੀ। ਅਗਲਾ ਨੈਕਸਟ, ਕੀਰਤਨ 16 ਦਾ ਰਚੇਤਾ ਕੌਣ?
ਰਚੇਤਾ ਹੈਗੇ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੈਗੇ ਆ। ਠੀਕ ਹੈ, ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ ਆ ਗਿਆ। ਦੇਖੋ ਇੱਥੇ ਇੱਕ ਤੁਕਾ ਵੀ ਹੈਗੀ ਹੈ, ਇੱਕ ਵਾਰੀ ਕਲੀਅਰ ਕਰ ਲਈ। ਠੀਕ ਹੈ, ਇੱਥੇ ਸਿਮਰੋ ਸਿਮਰੋ ਸਿਮਰ ਸਿਮਰ ਸੁਖ ਪਾਵੇ ਦੇ ਕਰਤਾ ਸ਼੍ਰੀ ਗੁਰੂ ਅਰਜਨ ਦੇਵ ਹੈ। ਠੀਕ ਹੈ, ਤਾਂ ਇਹ ਜਿਹੜੀ ਲਾਈਨ ਲਿਖੀ ਹੈ ਇਹਨਾਂ ਦੇ ਵੀ ਇੱਥੇ ਕਰਤਾ ਲਿਖਿਆ ਗਿਆ ਵੀ ਇਹ ਕਰਤਾ ਕੌਣ ਹੈਗੀ ਹੈ, ਗੁਰੂ ਅਰਜਨ ਦੇਵ ਜੀ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੇ। ਠੀਕ ਹੈ, ਇਹ ਵੀ ਤੁਸੀਂ ਯਾਦ ਰੱਖਣਾ। ਅਗਲਾ, ਲਵ ਕੁਸ਼ ਦੀ ਵਾਰ ਕਿਸ ਦੁਆਰਾ ਰਚੀ ਗਈ? ਲਵ ਕੁਸ਼, ਲਵ ਕੁਸ਼ ਦੀ ਵਾਰ ਦੀ ਗੱਲ ਹੋ ਰਹੀ ਹੈ, ਕਿਸ ਦੁਆਰਾ ਰਚੀ ਗਈ ਸੀ? ਦੇਵੀ ਦਾਸ ਦੁਆਰਾ, ਤੇਜ ਭਾਨ ਦੁਆਰਾ, ਜਸ਼ੋਦਾ ਨੰਦਨ ਦੁਆਰਾ, ਭਾਈ ਗੁਰਦਾਸ ਦੁਆਰਾ। ਭਾਈ ਗੁਰਦਾਸ ਦੀਆਂ 39 ਵਾਰਾਂ ਮਿਲਦੀਆਂ ਤਾਂ ਆਪਾਂ ਨੂੰ ਪਤਾ ਨਹੀਂ ਹੋਏਗੀ। ਸੋ ਰਾਈਟ ਆਂਸਰ ਇਹਦਾ ਕੀ ਹੋਊਗਾ? 13 ਦਾ। 13 ਦਾ ਆਂਸਰ ਜਿਹਨਾਂ ਦਾ ਆ ਗਿਆ ਬਿਲਕੁਲ ਰਾਈਟ, ਕੀ ਹੈਗਾ? ਸੀ ਆਂਸਰ ਇਹਦਾ ਹੋਏਗਾ ਲਵ ਕੁਸ਼ ਦੀ ਵਾਰ, ਲਵ ਕੁਸ਼ ਦੀ ਵਾਰ ਯਸ਼ੋਦਾ ਨੰਦਨ ਦੁਆਰਾ, ਹੈ ਨਾ, ਸੀ ਹੋਏਗਾ। ਫਿਰ ਵੀ ਮੈਨੂੰ ਕੋਈ ਸ਼ੱਕ ਲੱਗ ਰਿਹਾ, ਜੇਕਰ ਤੁਹਾਨੂੰ ਕੁਐਸਚਨ ਦੇ ਕੋਈ ਗੜਬੜ ਲੱਗੀ ਤਾਂ ਕਮੈਂਟ ਜ਼ਰੂਰ ਕਰ ਦਿਓ। ਭਾਈ ਗੁਰਦਾਸ ਦੀਆਂ 12 ਦੀ ਗਿਣਤੀ ਕਿੰਨੀ ਹੈ? ਇਹ ਮੈਂ ਤੁਹਾਨੂੰ ਦੱਸਿਆ ਵੀ 39, ਬਹੁਤ ਕਿਤੇ 40 ਵੀ ਲਿਖੀ ਮਿਲਦੀ ਹੈ, ਪਰ 39 ਜ਼ਿਆਦਾ ਲਿਖੀ ਮਿਲਦੀ ਆ। ਨੈਕਸਟ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਦੋਂ ਰੱਖੀ ਗਈ? ਹਰਿਮੰਦਰ ਸਾਹਿਬ, ਹਰਿਮੰਦਰ ਗੁਰੂ ਦਾ ਘਰ, ਪਰਮਾਤਮਾ ਦਾ ਘਰ, ਇਹਦਾ ਮਤਲਬ ਹਰੀ ਦਾ ਮਤਲਬ ਗੁਰੂ ਪਰਮਾਤਮਾ। ਠੀਕ ਹੈ, ਮੰਦਿਰ ਦਾ ਮਤਲਬ ਘਰ, ਪਰਮਾਤਮਾ ਦਾ ਘਰ ਕਿਹਾ ਗਿਆ। ਸੋ ਇਸ ਦੀ ਜਿਹੜੀ ਨੀਂਹ ਕਦੋਂ ਰੱਖੀ, ਨੀਂਹ ਪੁੱਛਿਆ ਗਿਆ ਸੀ। ਵੈਸੇ ਤਾਂ ਬਹੁਤ ਸਾਰੀਆਂ ਬੁੱਕਸ 1599 ਮਿਲਦਾ, ਠੀਕ ਹੈ, ਪਰ ਇੱਥੇ 1588 ਲਿਖਿਆ ਹੋਇਆ, ਤਾਂ ਇਹਦਾ ਰਾਈਟ ਆਂਸਰ ਆਪਾਂ 1588 ਰਾਈਟ ਮੰਨਾਂਗੇ। ਪਰ ਜੇ ਆਪਸ਼ਨ ਚ ਕਦੇ ਵੀ ਤੁਹਾਨੂੰ 1588 ਵੀ ਲਿਖਿਆ ਆ ਗਿਆ, 1599 ਵੀ ਲਿਖਿਆ ਗਿਆ, ਤਾਂ ਉੱਥੇ ਜਾਂ ਤਾਂ ਉਹ ਦੋਨੇ ਆਪਸ਼ਨਾਂ ਠੀਕ ਹੋ ਜਾਣਗੀਆਂ ਤੁਹਾਡੀਆਂ, ਜਾਂ ਉੱਥੇ ਤੁਹਾਨੂੰ ਉੱਥੇ ਕੁਐਸਚਨ ਚ ਗ੍ਰੇਸ ਮਿਲ ਸਕਦੀ ਹੁੰਦੀ ਹੈ। ਠੀਕ ਹੈ, ਤਾਂ ਵੈਸੇ ਦੋਨੇ ਇਕੱਠੇ ਨਹੀਂ ਆਉਂਦਾ ਮੇਰੇ ਅਕੋਰਡਿੰਗ, ਤਾਂ ਜਾਂ ਤਾਂ 88 ਲਿਖਿਆ ਹੋਊਗਾ ਜਾਂ 99 ਲਿਖਿਆ ਹੋਊਗਾ, ਤਾਂ ਆਪਾਂ ਇੱਥੇ ਰਾਈਟ ਆਂਸਰ ਕਰਾਂਗੇ 88। ਅਗਲਾ ਕੁਐਸਚਨ, ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਦੋਂ ਰੱਖੀ? ਦੇਖੋ ਕੁਐਸਚਨ ਕੀ ਹੈ, ਇਸ ਤੇ ਕਿੰਨੇ ਕੁਐਸਚਨ ਬਣ ਸਕਦੇ, ਸੋਚੋ ਥੋੜਾ ਜਿਹਾ। ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸਨੇ ਰਖਵਾਈ? ਗੁਰੂ ਅਰਜਨ ਦੇਵ ਸਾਹਿਬ ਜੀ ਨੇ। ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਕਿਸਨੇ? ਸੰਤ ਸੂਫੀ ਮੀਆਂ ਮੀਰ ਨੇ। ਤੇ ਰੱਖੀ ਕਦੋਂ ਗਈ? 1588। ਤਿੰਨੇ ਹੀ ਚੀਜ਼ਾਂ ਇੰਪੋਰਟੈਂਟ ਨੇ, ਵੈਰੀ ਵੈਰੀ ਇੰਪੋਰਟੈਂਟ ਨੇ। ਠੀਕ ਹੈ, ਇਹ ਚੀਜ਼ਾਂ ਕਦੇ ਭੁੱਲਣੀਆਂ ਨਹੀਂ। ਅਗਲਾ ਕੁਐਸਚਨ, ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਦੋਂ ਹੋਈ ਸੀ? ਕਦੋਂ ਹੋਈ ਸੀ? 1603-4, ਇਸ ਨੂੰ ਹੁਣ ਦੱਸਿਆ ਮੈਂ ਪਿੱਛੇ, 1604 ਇਸ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ। ਇੱਥੇ ਵੀ ਕੁਐਸਚਨ ਹੋਰ ਬਣਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਸੰਪਾਦਨਾ ਕਰਾਈ ਕਿਹਨੇ? ਪਾਵ ਰਚਨਾ ਤਾਂ ਗੁਰੂ ਅਰਜਨ ਦੇਵ ਜੀ ਨੇ ਕਰਾਈ, ਪੰਜਵੇਂ ਗੁਰੂ ਜੀ ਨੇ ਕਰਵਾਈ। ਤੇ ਪੰਜਵੇਂ ਗੁਰੂ ਜੀ ਨੇ ਆਪਣੇ ਕਿੰਨੇ ਸ਼ਬਦ ਜੋੜੇ ਸੀ ਵਿੱਚ? 2216। ਠੀਕ ਹੈ, ਤਾਂ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਬਣ ਜਾਂਦੀ ਹੈ ਕਿ ਲਿਖਵਾਇਆ ਕਿਸ ਤੋਂ ਗਿਆ ਸੀ? ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਲਿਖਤ ਕਰਵਾਈ ਸੀ ਉਹ ਕਿਸ ਤੋਂ ਕਰਵਾਈ ਗਈ ਸੀ? ਉਹ ਭਾਈ ਗੁਰਦਾਸ ਤੋਂ ਕਰਵਾਈ ਗਈ ਸੀ, ਹੈ ਨਾ। ਇਹ ਚੀਜ਼ਾਂ ਜਦੋਂ ਤੁਸੀਂ ਇਸ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਰਿਹਾ ਨਾ, ਮੈਂ ਤੁਹਾਨੂੰ ਪਿਛਲੇ ਲੈਕਚਰਾਂ 'ਚ ਦੱਸਿਆ ਵੀ ਆਉਣ ਵਾਲੇ ਲੈਕਚਰਾਂ 'ਚ ਮੈਂ ਤੁਹਾਨੂੰ ਹਰੇਕ ਚੀਜ਼ ਨੂੰ ਡਿਟੇਲ 'ਚ ਦੱਸਣ ਦੀ ਕੋਸ਼ਿਸ਼ ਕਰੂੰਗਾ, ਮੈਂ ਆਪਸ਼ਨਾਂ 'ਤੇ ਵੀ ਡਿਸਕਸ ਕਰੂੰਗਾ। ਤੁਸੀਂ ਪਿਛਲੀ ਆਪਣੀ ਪਹਿਲੀ ਕਲਾਸ ਚੱਕ ਕੇ ਦੇਖ ਲਓ ਅਤੇ ਦੂਜੀ ਤੀਜੀ ਚੱਕ ਕੇ ਦੇਖ ਲਓ ਅਤੇ ਅੱਜ ਵਾਲੀ ਕਲਾਸ ਚੱਕ ਕੇ ਦੇਖ ਲਓ, ਕਿਉਂਕਿ ਮੈਂ ਤੁਹਾਨੂੰ ਦੱਸ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਲੇਜ ਆਪਣੀਆਂ ਕਲਾਸਾਂ 'ਚ ਵੱਧਦੀ ਹੈ, ਘਟੂਗੀ ਨਹੀਂ, ਹੈ ਨਾ। ਤਾਂ ਇਹਦਾ ਰਾਈਟ ਆਂਸਰ ਇਹ ਹੋ ਗਿਆ ਸੀ। ਠੀਕ ਹੈ, ਚਲੋ ਜੀ ਅੱਗੇ। ਆਈ ਥਿੰਕ ਤੁਹਾਨੂੰ ਇੱਕ ਹੋਰ ਦੱਸਦਾ ਵੀ ਇੱਕ ਦਸਮ ਗ੍ਰੰਥ ਹੋਇਆ, ਦਸਮ ਗ੍ਰੰਥ, ਦਸਮ ਗ੍ਰੰਥ ਦੀ ਰਚਨਾ ਕਿਸਨੇ ਕੀਤੀ? ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਹੈ ਨਾ। ਤੇ ਹੁਣ ਦਸਮ ਗ੍ਰੰਥ ਦੀ ਲਿਖਤ, ਕਈ ਵਾਰ ਪੁੱਛਣੇ ਵੀ ਦਸਮ ਗ੍ਰੰਥ ਦੀ ਲਿਖਤ ਕਿਸਨੇ ਕੀਤੀ? ਉਹ ਭਾਈ ਮਨੀ ਸਿੰਘ ਜੀ ਨੇ ਕੀਤੀ ਆ। ਤੇ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਕਿਸਨੇ ਕੀਤੀ ਆ? ਭਾਈ ਗੁਰਦਾਸ ਜੀ ਨੇ ਕੀਤੀ ਹੈ। ਦੋਨੇ ਗੱਲਾਂ ਯਾਦ ਰੱਖਣੀਆਂ, ਫਿੱਟ ਹੋ ਜਾਣੀਆਂ ਤੁਹਾਡੇ ਦਿਮਾਗ 'ਚ। ਇੱਕ ਵਾਰੀ ਸੁਣ ਲਿਓ ਦੁਬਾਰਾ ਰੋਕ ਕੇ। ਸਿੱਖਾਂ ਦੀ ਭਗਤਮਾਲਾ ਪੁਸਤਕ ਭਾਈ ਗੁਰਦਾਸ ਦੀ ਕਿਹੜੀ ਵਾਰ ਤੇ ਆਧਾਰਿਤ ਹੈ? ਸਿੱਖਾਂ ਦੀ ਭਗਤਮਾਲਾ ਇੱਕ ਪੁਸਤਕ ਮਿਲਦੀ ਹੈ ਆਪਾਂ ਨੂੰ, ਇਹ ਭਾਈ ਗੁਰਦਾਸ ਦੀ ਕਿਸੇ ਵਾਰ ਤੇ ਆਧਾਰਿਤ ਹੈ? ਉਹ ਭਾਈ ਗੁਰਦਾਸ ਦੀ ਕਿਹੜੀ ਵਾਰ ਹੈ? ਕਿਉਂਕਿ 39 ਵਾਰਾਂ ਨੇ ਪਹਿਲੀ ਵਾਰ, ਦਸਵੀਂ, ਗਿਆਰਵੀਂ, ਚੌਥੀ। ਇੱਕ ਚੀਜ਼ ਦੱਸਦੀ, ਭਾਈ ਗੁਰਦਾਸ ਦੀਆਂ ਜ਼ਿਆਦਾ ਜਿਹੜੀਆਂ ਇੰਪੋਰਟੈਂਟ ਵਾਰਾਂ ਨੇ, ਪਹਿਲੀ ਤੇ ਗਿਆਰਵੀਂ ਵਾਰ ਬਹੁਤ ਇੰਪੋਰਟੈਂਟ ਮੰਨੀਆਂ ਜਾਂਦੀਆਂ ਨੇ। ਠੀਕ ਹੈ, ਤਾਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਵੀ ਦੱਸਦਾ ਵੀ ਭਾਈ ਗੁਰਦਾਸ ਦੀਆਂ ਜਿਹੜੀਆਂ ਵਾਰਾਂ ਨੇ, ਵੈਸੇ ਤਾਂ ਭਾਈ ਗੁਰਦਾਸ ਦੀਆਂ ਜਿਹੜੀਆਂ ਵਾਰਾਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹਾ ਜਾਂਦਾ। ਇਹ ਗੱਲ ਬਹੁਤ ਇੰਪੋਰਟੈਂਟ ਕੁਐਸਚਨ ਪੁੱਛ ਲੈਂਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਸ ਨੂੰ ਕਹਿੰਦਾ? ਭਾਈ ਗੁਰਦਾਸ ਦੀਆਂ 12 ਨੂੰ। ਹੁਣ ਭਾਈ ਗੁਰਦਾਸ ਦੀਆਂ 12 ਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹਾ ਜਾਂਦਾ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਿਲ ਕਿਉਂ ਨਹੀਂ ਕੀਤੀਆਂ ਗਈਆਂ ਭਾਈ ਗੁਰਦਾਸ ਦੀਆਂ 12 ਨੂੰ, ਤੇ ਬਾਣੀ ਵਿੱਚ ਕਿਉਂ ਨਹੀਂ ਸ਼ਾਮਿਲ ਕੀਤਾ ਗਿਆ? ਇੱਥੇ ਸਵਾਲ ਖੜਾ ਹੋ ਜਾਂਦਾ, ਕਹਿੰਦੇ ਕਿ ਵੀ ਭਾਈ ਗੁਰਦਾਸ ਦੀਆਂ ਜਿਹੜੀਆਂ 12 ਸੀ, ਅਸਲ ਦੇ ਵਿੱਚ ਉਹ ਬਾਣੀ ਦੀ ਹੀ ਵਿਆਖਿਆ ਸੀ ਵੀ ਜਿਵੇਂ ਪਹਿਲੇ ਗੁਰੂ ਬਾਰੇ ਲਿਖਿਆ ਪਹਿਲੀ ਵਾਰ ਜਾਂ ਇੱਦਾਂ, ਹੈ ਨਾ, 11ਵੀਂ ਵਾਰ 'ਚ ਕਿਸ ਗੁਰੂ ਬਾਰੇ ਲਿਖਿਆ, ਤਾਂ ਅਸਲ ਦੇ ਵਿੱਚ ਬਾਣੀ ਦੀ ਹੀ ਵਿਆਖਿਆ ਸੀ। ਇਸ ਕਰਕੇ ਵੀ ਉਹੀ ਚੀਜ਼ ਦੁਬਾਰਾ ਵਿੱਚ ਪਾਉਣੀ ਬਾਣੀ ਦੇ, ਤਾਂ ਉਹ ਕਿਤੇ ਜਾਇਜ਼ ਨਹੀਂ ਸਮਝੀ ਗਈ ਗੁਰੂ ਅਰਜਨ ਦੇਵ ਜੀ ਦੁਆਰਾ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ, ਦੇਖੋ, ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਤੋਂ ਹੀ ਗੁਰੂ ਗ੍ਰੰਥ ਸਾਹਿਬ ਲਿਖਵਾਏ ਹੈਗੇ ਆ। ਠੀਕ ਹੈ, ਤੇ ਗੁਰੂ ਅਰਜਨ ਦੇਵ ਜੀ ਹੁਣ ਭਾਈ ਗੁਰਦਾਸ ਦੀਆਂ 39 ਵਾਰਾਂ, ਉਹਨਾਂ ਚੋਂ ਇੱਕ ਵੀ ਵਾਰ ਗੁਰੂ ਗ੍ਰੰਥ ਸਾਹਿਬ 'ਚ ਪਾਈ ਨਹੀਂ, ਦਰਜ ਨਹੀਂ ਕੀਤੀ। ਕਾਰਨ ਕੀ ਹੈ? ਕਿਉਂਕਿ ਉਹ
ऑलरेडी ही चीजां लिखियां पईयां सी पर भाई गुरदास जी ने उस नूं व्याख्या कीती सी, इस करके कहिंदे कि नहीं पाईयां गईयां भाई गुरदास दीयां वारां गुरबाणी दे विच। सो इहदा राइट आंसर की होगा भी सिखां दी पक्तमाला जिहड़ी पुस्तक है किहड़ी वार ते आधारित हैगी, 17 दा आंसर आएगा सी, 11वीं वार ते आधारित है। अगला क्वेश्चन, विचित्र नाटक किस तरह का है, भाव जिहड़ा विचित्र नाटक है, वैसे तां रचना की है, पहला तो यह सुन लो, विचित्र नाटक रचना हैगी गुरु गोबिंद सिंह साहब जी की हैगी, 10वें गुरु जी की हैगी है। सो किस तरह का है, कहने का मतलब ये वृतांतक रचना आत्म कथा है जां मिथ कथा जां नाट है जां नाटक कथा, भी ये नाटक है जां कोई मिथ है किसी तरह की, तो 18 दा आंसर असी की करना चाहिए, 18 दा आंसर है बी, आत्म कथा है। हुण कई बार क्वेश्चन थोड़ा यह बन जाता भी गुरु ना गुरु गोबिंद सिंह साहब जी की आत्म कथा का की नाम है, उत्थे आखो भी इहदा नाटक है, नहीं असल दे विच उह आत्म कथा ही है विचित्र नाटक, ठीक है। तो राइट आंसर इहदा ए होएगा बी आंसर। अगला, फ्री दे श्लोकां विच गुरु साहिबान दे किन्ने श्लोक शामिल हन, देखो क्वेश्चन थोड़ा जिहा घुमा के पुछिया गया पर इहनूं करन दी कोशिश करांगे, कहिंदे वी फरीद बाबा फरीद दे श्लोकां विच गुरु साहिबाना दे किन्ने श्लोक शामिल हन। हुण इहदा आंसर की होगा, वैसे तां आपां पढ़दे हुंदे कि बाबा फरीद जी दे किन्ने श्लोक ने, 112 श्लोक ने, चार उन्होंने शब्द ने, चार शब्द दो राग आसा ते दो राग सूही दे विच मिलदे आ, है ना, यही पढ़ते होंगे, तो 112 शब्द, हुण बाबा फरीद जी दे 112 शब्द ने श्लोक बाबा फरीद दे 112 श्लोक ने, उन्होंने गुरु साहबाना के किन्ने श्लोक ने, ए पुछया गया, तो 112 130 118 या कले 18 या 12, तो राइट आंसर ये राइट आंसर सी होगा सी। वैसे की होंगे इतने मुद्दा की बनता है, मैं सुन दिया भी 112 प्लस 18 आप कर दिए 820, ठीक है, एक असल ते 3 130 बन गया, बन गया ना भी जिहड़े टोटल जिहड़े श्लोक दर्ज है ना गुरु ग्रंथ साहिब दे विचों 130 ने, 130 दे विचों 18 जिहड़े बच गए गुरु साहिबाना दे श्लोक आ गए, ठीक है। इस तरह एक क्वेश्चन बनता, बहुत सारे अगला टिक कर दिंदा भी यार गुरु साहिबाना दे किन्ने श्लोक दर्ज ने, 130 ने, नहीं भाई 130 दे विचों 18 किसके आ गए, गुरु साहिबाना दे आ गए, आंसर इस करके सी हो गया सी। सो आशा कि तुहानू समझ लग्या होगा, जिन्होंने समझ लग्या कमेंट जरूर करना, वीडियो वध तो वध लाइक करना शेयर करना, ठीक है। एक बार मैं तुहानू फिर दसदा, डेली क्लास का लाहा लैना चाहते हो MSW स्टडी अपना टैलीग्राम चैनल हैगा, सर्च मारना, ठीक है, उस टैलीग्राम चैनल में जाके ज्वाइन कर लो, उत्थे तुहानू क्लास मिलती रहेगी। इस तों अलावा तुसीं वट्सएप ग्रुप जुड़ सकते हो, अपनी राती 9 बजे SST मास्टर गेट की क्लास भी लगती है, वैसे लाइव क्लासा ही लगती है पर एक दो दिनों तो कुछ प्रॉब्लम चल रही है जिस करके आप लाइव क्लास नहीं करे, अज भी जी देखो हाले तक तो 100% है कि SST की क्लास लगेगी, बट फिर भी जो क्लास ना लगी तो तुम्हें दस दिता जाएगा, ठीक है, राती 9 बजे SST की क्लास आप 9:15 करते हैं, 9:20 या 15 से करते होंगे SST की, तो उसकी वेट जरूर करो, पर अज क्लास की थोड़ी थोड़ी 50% संभावना हैगी कि ना लगे, पर फिर भी कोशिश रहेगी 100% उस क्लास में करांगे। सो ये अपना अगला लास्ट क्वेश्चन रह गया, किस गुरु की बाणी सब तो वध रागा विच है, मैं सुनो ऑलरेडी दस चुके हैं भी किस गुरु की बाणी सब तो वध रागा विच है। देखो जो मैं सुन दसा भी इस तरह जो मैं पहला सुनो स्टडी कराने लग गया स्टार्ट करती ना, आने वाले क्वेश्चन के आंसर मैं पिछले क्वेश्चन से ही सुनो करवाते क्लीयर है ना, तो देखो आप सब तो वध रागा च बाणी पंजवें गुरु की, पंजवें गुरु कौन है साढ़े गुरु अर्जन देव जी आ, किन्ने रागां च 30 रागां च, ते एक राग उन्होंने नहीं वरत्या सी, कमेंट करके तुसी दसना 100%, ते तुहाडे 20 दे विचों किन्ने सही हो गए ये भी दसना, मेरे अकॉर्डिंग जिस तरह क्वेश्चन सी तुहाडे 20 दे विचों 17 क्वेश्चन सही होने चाहिए आ, 17 क्वेश्चन जिहदे विचों सही आ वह वधिया मतलब पढ़ रहे एट ए टाइम, उहनूं पंजाबी की चंगी नॉलेज है। सो इसी लैक्चर वधिया लगे लाइक शेयर कमेंट जरूर करना, सो पेड कोर्स वास्ते अपना जो MSW स्टडी ऐप है उन्होंने तुम डाउनलोड कर लो, ठीक है, वो ज्यादा जानकारी अपना नंबर हैगा 9877-31752, ये वट्सएप SMS करके पेड कोर्स बारे जानकारी ले सकते हो। सो थैंक यू, टेक केयर, बाय बाय, मिलेंगे नैक्सट क्लास के।